जस पंजाबी देख रहे सारे दर्शकों का जी आया नू मैं हाँ तुहाडे नाल हरकीरत सिंह आलूवालिया लैके हाजिर हाँ जी तुहाडा हरमन प्यारा शो अज का मुद्दा यूके अते यूरोप दे विच वसदे सारे व्यूअर्स नू मेरी तरफों प्यार भरी सत श्री अकाल दोस्तों रोजाना की तरह अज भी तुहाडी खिदमत दे विच मैं हाजिर हाँ विचार वटांदरा करांगे अज उन्हां गंभीर विषयां दे उत्ते उन्हां मुद्दियां दे उत्ते जो कि नैशनल अते इंटरनैशनल प्लेटफॉर्म दे उत्ते गंभीर विषय बने हुए हैं। जेकर इन्हां मुद्दियां की गल करिए कई अजिहे मुद्दे हैं जो कि सोशल मीडिया के उत्ते इलैक्ट्रॉनिक मीडिया के उत्ते प्रिंट मीडिया के उत्ते खबर बनते हैं। खबर तो बाद उन्हां दे उत्ते चर्चा होंदी है, चर्चा तो बाद तर्क सुनन नूं मिलते हैं, आरोप प्रत्यारोप की राजनीति सुनन नूं मिलती है, वेखण नूं मिलती है, तो वख वख प्रतिक्रम भी इस मुतलक वेखण नूं मिलते हैं। और जब असी उन्हां दे उत्ते चाना पाने हैं, उन्हां दे उत्ते अपनी नज़र रखते हैं, तो वह फिर विषय निकल के सामने आते हैं और ज लगता है कि उन्होंने उत्ते विचार वटांदरा करना लाजमी हो जाता। जिस तरीके असी कल तुहाडे सामने मुद्दा लैके आए थे कि मीडिया की आज़ादी को लैके भी हुण सवाल उठने शुरू हो गए हैं। यह प्लेटफॉर्म है जिस दे उत्ते तुसी अपनी हर उस गल नूं रख सकते हो, अपने प्रतिक्रम रख सकते हो और इंडिपेंडेंट सोच ते उस विचारधारा नूं यह प्लेटफॉर्म अमली जामा पहनांदा है, क्योंकि असी लाइव कॉल्स जिहड़ी है वह तुहाडी लैंदे हां और तुसी आज़ाद हो अपनी गल कहन दे लई और तुसी अपने तर्क अपने प्रतिक्रम अपनी गल्लां जिहड़ी है इस प्लेटफॉर्म दे उत्ते रख सकते हो। मैं जिवें गल तुहानूं रखी सी कि मीडिया की आज़ादी के उत्ते जिस तरीके गल सुनन नूं मिल रही है और तुसी हुण वेख रहे होगे कि सोशल मीडिया के उत्ते भी जिहड़े हुण तर्क है जस ब्रॉडकास्टिंग नूं लैके चैनल नूं लैके वो सुनन नूं तुहानूं मिल रहे होणगे, लेकिन असी अपनी गल इसी तरीके रखांगे और निरपक्ष तरीके हमेशा तुहाडे सामने आवांगे और तुसी भी सानू पूरा सहयोग कर दिओ। मैं सारे यूके अते यूरोप दे विच वसदे व्यूअर्स दा धन्नवाद करदा जो कि सानू इन्ना सहयोग करदे ने और अपने प्रतिक्रम सानू रोजाना फोन करके दिंदे हो तुसी, उस दे लई भी मैं बहुत बहुत सारे व्यूअर्स नू धन्नवाद करदा, हाथ जोड़ के धन्नवाद करदा। तो इसी तरीके नाल तुसी सानू सहयोग दिंदे रहो, साडा हौसला वधाए जिहड़ा है तुसी वधाओ और तुसी वधा भी रहे हो और असी कोशिश करांगे उन्हां खबरां नू उन्हां सारे विषयों नूं तुहाडे सामने लैके आईए ताकि तुसी अपने प्रतिक्रम सानू इसे तरीके नाल देंदे रहो। अज मैं जिस इशू दे उत्ते गल करन जा रहा, जिस मसले बारे मैं अज विचार तुहाडे नाल करांगा, वो मसला बहुत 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 ज़्यादा गंभीर है। मैं तीन वारी बहुत बोलिया, इहदा मतलब वाकई ही बहुत गंभीर है। इन्हां इशूज़ दे विच कदी कवार एक अजिहा इशू हुंदा है जिस बारे विचार करना लाजमी बन जाता है, लाजमी इस करके बनता है कि असी कदी कवार इन्हां विषया और इन्हें इशूज़ नू नहीं छूंदे, क्योंकि मैनू लगता है कि जब आप इन इशूज़ के बारे गल करते हैं, इन टॉपिक्स के बारे गल करते हैं, तो वह कितने ना कितने ठेस पहुँचाता है। लेकिन अज का मुद्दा है, वो प्लेटफॉर्म है, यह वो शो है जिस विच तुहाडे सामने असी रोजाना निरपक्ष तरीके नाल गल्लां लैके आउंदे हां। मैनू याद है कि असी कई बार उन्हां विषयां दे उत्ते गल कर चुके हाँ, उन्हां मसलियां दे उत्ते गल कर चुके हाँ जो कि धार्मिक, समाजिक, निजी मसले किसी सियासतदान दे या फिर कोई सियासी मसला हो गया, चाहे वह यूके का मसला होए, यूरोप का मसला होवे, भारत का मसला होवे, पंजाब का मसला होवे, तो असी वो तुहाडे सामने हमेशा लैके आए हैं और लियांदे भी रहांगे। मैं दो चार गल्लां पहलां तुहानूं दसना चाहना। एक तो अपडेट मैं तुहानूं ऐ देना चाहना कि केरला दे विच बहुत भयानक फ्लड आया सीगा, इस त्राजी दे विच कई लोगों की मौत हो गई। खुद आप प्रधानमंत्री नरेंद्र मोदी नूं उत्थे पहुँचना पिया, हालातों का उन्होंने जायज़ा लिया। मैं अपडेट मुद्दा सी इस मुतलक नहीं कर रहा, लेकिन मैं तुहानूं अपडेट दे रहा। अपडेट है कि हुण सिचुएशन अंडर कंट्रोल है और सब तो वड्डी गल
ਆਲ ਓਵਰ ਵਰਲਡ ਦੇ ਵਿੱਚ 2% ਸੀ, ਮੈਂ ਸਿੱਖ ਕੌਮ ਦੀ ਗੱਲ ਕਰ ਰਿਹਾ, 2% ਸਿਰਫ ਅਸੀਂ। ਸਭ ਤੋਂ ਪਹਿਲਾਂ ਅਗਰ ਉੱਥੇ ਕੋਈ ਪਹੁੰਚਿਆ ਤਾਂ ਉੱਥੇ ਸਾਡੇ ਸਿੱਖ ਭਰਾ ਪਹੁੰਚੇ ਜਿਨ੍ਹਾਂ ਨੇ ਜਾ ਕੇ ਫਲੱਡ ਦੇ ਵਿੱਚ ਉਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਿਨ੍ਹਾਂ ਨੇ ਇੱਕ ਹਫ਼ਤੇ ਤੋਂ ਖਾਣਾ ਨਹੀਂ ਖਾਧਾ ਸੀਗਾ, ਰਹਿਣ ਨੂੰ ਉਹਨਾਂ ਦੇ ਕੋਲ ਥਾਂ ਨਹੀਂ ਸੀਗੀ, ਆਪ ਪਾਣੀ ਦੇ ਵਿੱਚ ਵੜ ਵੜ ਕੇ। ਮੈਂ ਧੰਨਵਾਦ ਕਰਨਾ ਚਾਹੁੰਦਾ ਖਾਲਸਾ ਏਡ ਦਾ, ਉਸ ਸੰਸਥਾ ਦਾ ਜੋ ਕਿ ਹਮੇਸ਼ਾ ਆਪਣੀ ਜ਼ਿੰਮੇਵਾਰੀ ਨੂੰ ਸਮਝ ਕੇ ਚਾਹੇ ਉਹ ਬਾਂਗਲਾਦੇਸ਼ ਪਹੁੰਚੇ, ਚਾਹੇ ਉਹ ਰੋਹਾਂਗ ਪਹੁੰਚੇ, ਚਾਹੇ ਉਹ ਸ਼ਿਲੋਂਗ ਦੇ ਵਿੱਚ ਪਹੁੰਚੇ, ਜਿੱਥੇ ਜਿੱਥੇ ਤਰਾਜ਼ਦੀ ਆਈ ਉਹਨਾਂ ਨੇ ਧਰਮ ਨਹੀਂ ਦੇਖਿਆ, ਜਾਤ ਨਹੀਂ ਦੇਖੀ, ਸਿਰਫ ਦੇਖਿਆ ਅਤੇ ਇਨਸਾਨੀਅਤ। ਔਰ ਉਸੀ ਗੱਲ ਨੂੰ ਲੈ ਕੇ ਇਹ ਲੋਕ ਕੇਰਲਾ ਵੀ ਪਹੁੰਚੇ ਜਿੱਥੇ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਹਨ, ਉੱਥੇ ਜਾ ਕੇ ਉਹਨਾਂ ਨੇ ਇਹਨਾਂ ਦੀ ਮਦਦ ਕੀਤੀ ਅਤੇ ਹੁਣ ਸਿਚੁਏਸ਼ਨ ਲਗਭਗ ਅੰਡਰ ਕੰਟਰੋਲ ਹੈ, ਸਰਕਾਰ ਨੇ ਆਪਣੀ ਨਜ਼ਰ ਬਣਾਈ ਹੋਈ ਆ। ਅਤੇ ਮੈਂ ਧੰਨਵਾਦ ਕਰਦਾ ਉਹਨਾਂ ਸਾਰੇ ਵੀਰਾਂ ਦਾ ਜੋ ਕਿ ਖਾਲਸਾ ਏਡ ਵਰਗੀ ਸੰਸਥਾਵਾਂ ਦੇ ਨਾਲ ਜੁੜੇ ਹਨ, ਵਲੰਟੀਅਰ ਨੇ, ਕਿਉਂਕਿ UK ਦੇ ਵਿੱਚ ਔਰ ਯੂਰੋਪ ਦੇ ਵਿੱਚ ਵੀ ਕਾਫੀ ਵਲੰਟੀਅਰ ਮੈਂ ਵੇਖੇ ਨੇ ਜੋ ਕਿ ਖਾਲਸਾ ਏਡ ਵਰਗੀ ਸੰਸਥਾ ਦੇ ਨਾਲ ਜੁੜੇ ਹੋਏ ਨੇ। ਮੈਂ ਜਸ ਬ੍ਰੋਡਕਾਸਟਿੰਗ ਦੀ ਤਰਫੋਂ, ਜਸ ਬ੍ਰੋਡਕਾਸਟਿੰਗ ਦੀ ਟੀਮ ਦੀ ਤਰਫੋਂ ਤੁਹਾਨੂੰ ਹੌਸਲਾ ਵੀ ਦਿੰਦਾ ਔਰ ਤੁਹਾਨੂੰ ਬਹੁਤ ਜ਼ਿਆਦਾ ਧੰਨਵਾਦ ਵੀ ਕਰਦਾ ਕਿ ਤੁਸੀਂ ਜਦ ਕਿਤੇ ਵੀ ਤਰਾਜ਼ਦੀਆਂ ਆਉਂਦੀਆਂ ਤਾਂ ਤੁਸੀਂ ਉੱਥੇ ਪਹੁੰਚਦੇ ਹੋ। ਅਤੇ ਹੁਣ ਮੈਂ ਅਗਲੀ ਅਪਡੇਟ ਵੀ ਤੁਹਾਨੂੰ ਦੇਣ ਵਾਲਾ ਕਿ ਹੁਣ ਵਿਧਾਨ ਸਭਾ ਦਾ ਇਜਲਾਸ ਜਿਹੜਾ ਉਹ ਵੀ ਸ਼ੁਰੂ ਹੋਣ ਵਾਲਾ ਪੰਜਾਬ ਦੇ ਵਿੱਚ। ਕੈਬਨਿਟ ਦੀ ਜਿਹੜੀ ਮੀਟਿੰਗ ਹੈ ਉਹ ਸ਼ੁਰੂ ਹੋ ਚੁੱਕੀ ਹੈ ਅਤੇ ਕਈ ਅਜਿਹੇ ਫੈਸਲੇ ਨੇ ਉਹ ਇਸ ਕੈਬਨਿਟ ਦੀ ਮੀਟਿੰਗ ਦੇ ਵਿੱਚ ਲਏ ਜਾ ਚੁੱਕੇ ਨੇ ਅਤੇ ਕਈ ਪ੍ਰੋਵੀਜ਼ਨਸ ਔਰ ਕਈ ਬਿੱਲ ਜਿਹੜੇ ਨੇ ਉਹਨਾਂ ਨੂੰ ਰੱਖਿਆ ਜਾਏਗਾ ਇਸ ਇਜਲਾਸ ਦੇ ਵਿੱਚ। ਲੇਕਿਨ ਸਭ ਤੋਂ ਵੱਡੀ ਗੱਲ ਜੋ ਇਸ ਟਾਈਮ ਪੰਜਾਬ ਦੇ ਵਿੱਚ ਚੱਲ ਰਹੀ ਹੈ ਉਹ 2015 ਤੋਂ ਸ਼ੁਰੂ ਹੋਏ ਉਸ ਮਾਮਲੇ ਨੂੰ ਲੈ ਕੇ ਅੱਜ ਤੱਕ ਉਸਦੀ ਗੂੰਜ, ਉਸਦੇ ਉੱਤੇ ਤਰਕ ਸੁਣਨ ਨੂੰ ਮਿਲੇ ਹਨ। ਲੇਕਿਨ ਮੈਨੂੰ ਬੜੇ ਦੁੱਖ ਦੇ ਨਾਲ ਕਹਿਣਾ ਪੈਂਦਾ ਕਿ ਪੰਜਾਬ ਦੇ ਵਿੱਚ 2015 ਦਾ ਇਹ ਕਾਂਡ, 2015 ਤੋਂ ਜੂਨ ਮਹੀਨੇ ਦੇ ਵਿੱਚ ਸ਼ੁਰੂ ਹੋਏ ਇਸ ਕਾਂਡ ਨੂੰ ਲੈ ਕੇ ਅੱਜ ਤੱਕ, ਯਾਨੀ ਕਿ ਹੁਣ ਤੱਕ ਸਿਆਸਤ ਭਖਦੀ ਗਈ ਹੈ। ਲੇਕਿਨ ਇਸ ਦੇ ਵਿੱਚ ਜੋ ਤਸਵੀਰ ਸਾਫ਼ ਹੋਣੀ ਚਾਹੀਦੀ ਸੀਗੀ ਉਹ ਤਸਵੀਰ ਸਾਫ਼ ਨਹੀਂ ਹੋਈ, ਧੁੰਦਲੀ ਪਈ ਹੈ ਤਸਵੀਰ। ਅੱਜ ਇਸ ਤਸਵੀਰ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਮੁੱਦੇ ਦੇ ਵਿੱਚ। ਮੁੱਦਾ ਜੀ, ਕਿਉਂ ਅਸੀਂ ਸਿਰਫ ਇਹ ਵੇਖਦੇ ਹਾਂ ਕਿ ਜਦ ਵੀ ਚੋਣਾਂ ਨਜ਼ਦੀਕ ਆਉਂਦੀ ਹਨ, ਜਦ ਵੀ ਅਸੀਂ ਵੇਖਦੇ ਹਾਂ ਕਿ ਚੋਣਾਂ ਆਉਣ ਵਾਲੀਆਂ ਹਨ ਪੰਜਾਬ ਦੇ ਵਿੱਚ, ਤਾਂ ਸਿਆਸਤ ਭਗਦੀ ਹੈ ਧਰਮ ਨੂੰ ਲੈ ਕੇ। ਧਰਮ ਦੀ ਰਾਜਨੀਤੀ ਇਸ ਹੱਦ ਤੱਕ ਅੱਗੇ ਪਹੁੰਚ ਜਾਂਦੀ ਹੈ ਕਿ ਕਿਸੇ ਵੀ ਪਾਰਟੀ ਨੂੰ ਇਹ ਨਹੀਂ ਪਤਾ ਚੱਲਦਾ ਕਿ ਇਸ ਦੇ ਨਾਲ ਕਿਸੇ ਦੇ ਸੈਂਟੀਮੈਂਟਸ ਜੁੜੇ ਹੋਏ ਹਨ। ਕਿਉਂ ਅੱਜ ਧਰਮ ਨੂੰ ਅੱਗੇ ਲੈ ਕੇ ਆਇਆ ਜਾਂਦਾ ਹੈ? ਵਾਈ ਦੇਰ ਇਜ਼ ਪੋਲੀਟਿਕਸ ਇਨ ਦੀ ਨੇਮ ਆਫ ਰਿਲੀਜਨ? ਮੈਂ ਬਰਗਾੜੀ ਮਸਲੇ ਦੀ ਗੱਲ ਅੱਜ ਤੁਹਾਡੇ ਸਾਹਮਣੇ ਕਰ ਰਿਹਾ। 2015 ਤੋਂ ਲੈ ਕੇ 2018 ਹੁਣ ਆ ਚੁੱਕਿਆ ਹੈ, ਲੇਕਿਨ ਸਿਰਫ ਰਿਲੀਜੀਅਸ ਸੈਂਟੀਮੈਂਟਸ ਨੂੰ ਹਰਟ ਕੀਤਾ ਗਿਆ। ਵੱਖ ਵੱਖ ਡਿਸਟ੍ਰਿਕਟ ਦੇ ਵਿੱਚ, ਵੱਖ ਵੱਖ ਸਿਟੀਜ਼ ਦੇ ਵਿੱਚ, ਵੱਖ ਵੱਖ ਹਲਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਬੇਦਬੀ ਦਾ ਮਾਮਲਾ ਹੁਣ ਸਿਆਸੀ ਗਲਿਆਰਿਆਂ ਦੇ ਦਾਵ ਪੈਂਚ ਦੇ ਵਿੱਚ ਫਸ ਚੁੱਕਿਆ। ਜਸਟਿਸ ਰਣਜੀਤ ਸਿੰਘ ਕਮਿਸ਼ਨ ਦਾ ਗਠਨ ਕੀਤਾ ਗਿਆ, ਉਹਨਾਂ ਨੇ ਆਪਣੀ ਰਿਪੋਰਟ ਸੌਂਪੀ ਕੈਪਟਨ ਅਮਰਿੰਦਰ ਸਿੰਘ ਨੂੰ। ਹੁਣ ਰਿਪੋਰਟ ਨੂੰ ਲੈ ਕੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਹਨ
ਸ਼੍ਰੋਮਣੀ ਅਕਾਲੀ ਦਲ ਨੇ ਸਵਾਲ ਉਠਾਉਣੇ ਇਸ ਰਿਪੋਰਟ ਦੇ ਉੱਤੇ ਵੀ ਸ਼ੁਰੂ ਕਰ ਦਿੱਤੇ ਹਨ। ਮੀਡੀਆ ਦੇ ਵਿੱਚ ਖਬਰ ਇਹ ਵੀ ਮਿਲ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜ਼ਿੰਮੇਵਾਰ ਹੈ। ਸ਼੍ਰੋਮਣੀ ਅਕਾਲੀ ਦਲ ਕਹਿੰਦੀ ਹੈ ਕਿ ਅਸੀਂ ਇਸ ਬੇਅਦਬੀ ਮਾਮਲੇ ਦੇ ਵਿੱਚ ਪਾਕ ਸਾਫ ਹਾਂ, ਸਾਡੇ ਨਾਲ ਕੋਈ ਵੀ ਅਜਿਹੀ ਗੱਲ ਨਹੀਂ ਹੈਗੀ ਜੋ ਕਿ ਜੋੜ ਸਕਦੀ ਹੈ ਕਿ ਅਸੀਂ ਇਸ ਮੁਤਲਕ ਕੁਝ ਵੀ ਸਬੂਤ ਸਾਡੇ ਸਾਹਮਣੇ ਆਏ ਹੋਣ। ਲੇਕਿਨ ਸਵਾਲ ਇੱਥੇ ਇਹ ਉੱਠਦੇ ਨੇ ਕਿ ਕੀ ਅੱਜ ਵੀ ਪੰਜਾਬ ਦੇ ਵਿੱਚ ਧਰਮ ਨੂੰ ਲੈ ਕੇ ਜਿਹੜੀ ਰਾਜਨੀਤੀ ਹੈ ਉਹ ਬਦਸਤੂਰ ਜਾਰੀ ਹੈ। ਕੋਈ ਕਹਿੰਦਾ ਜੀ ਕਿ ਇਹ ਸਿਰਸਾ ਦੇ ਜਿਹੜਾ ਡੇਰਾ ਸਿਰਸਾ ਹੈਗਾ, ਸਿਰਸਾ ਦੇ ਵਿੱਚ ਜਿਹੜਾ ਡੇਰਾ ਹੈਗਾ ਉਹਦੇ ਅਨਿਆਈ ਵੱਲੋਂ ਇਹ ਬੇਅਦਬੀ ਕੀਤੀ ਗਈ ਹੈ। ਕਦੀ ਇਲਜ਼ਾਮ ਲੱਗ ਜਾਂਦਾ ਹੈ ਕਾਂਗਰਸ ਦੇ ਉੱਤੇ, ਇਲਜ਼ਾਮ ਲੱਗ ਜਾਂਦਾ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ, ਲੇਕਿਨ ਐਂਡ ਆਫ ਦ ਡੇ ਸਿਆਸਤ ਇਹਨੂੰ ਲੈ ਕੇ ਭੱਗਦੀ ਹੈ ਅਤੇ ਸੈਂਟੀਮੈਂਟਸ ਜਿਹੜੇ ਨੇ ਉਹ ਹਰਟ ਕੀਤੇ ਜਾਂਦੇ ਨੇ। ਇਹ ਜਿਹੜੇ ਸੈਂਟੀਮੈਂਟਸ ਹਰਟ ਹੋਏ ਨੇ ਨਾ, ਇਹ ਸਿਰਫ ਪੰਜਾਬ ਦੇ ਵਿੱਚ ਨਹੀਂ ਹੋਏ, ਇਹ ਸਮੁੱਚੀ ਸਿੱਖ ਜਗਤ ਦੇ ਵਿੱਚ, ਆਲ ਓਵਰ ਵਰਲਡ ਦੇ ਵਿੱਚ ਵਸਦੀ ਸਮੁੱਚੀ ਸੰਗਤ ਦੇ ਉੱਤੇ ਹੋਏ ਨੇ। ਕਿ ਜਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਬਰਗਾੜੀ ਤੋਂ ਲੈ ਕੇ ਫਿਰੋਜ਼ਪੁਰ, ਉੱਥੋਂ ਬਾਅਦ ਤਰਨ ਤਾਰਨ, ਉਸ ਤੋਂ ਬਾਅਦ ਵੱਖ ਵੱਖ ਡਿਸਟ੍ਰਿਕਾਂ ਦੇ ਵਿੱਚ ਗੁਰਦੁਆਰਾ ਸਾਹਿਬਾਨਾਂ ਦੇ ਬਾਹਰ ਜਦ ਇਹ ਅੰਗ ਮਿਲਦੇ ਹਨ ਤਾਂ ਸੈਂਟੀਮੈਂਟ ਸਿਰਫ ਉੱਥੇ ਲੋਕਾਂ ਦੇ ਦਰਦ ਨਹੀਂ ਪਹੁੰਚਦਾ, ਉਹਨਾਂ ਨੂੰ ਦਰਦ ਪਹੁੰਚਦਾ, ਸਿੱਖ ਡਾਇਸਪੋਰਾ ਨੂੰ ਵੀ ਦਰਦ ਪਹੁੰਚਦਾ, ਤੁਹਾਨੂੰ ਵੀ। ਲੇਕਿਨ ਇੱਥੇ ਹੁਣ ਇਹ ਸਮਝ ਆਉਂਦਾ ਹੈ ਕਿ ਕਮਿਸ਼ਨਾਂ ਤਾਂ ਬਣ ਜਾਂਦੀਆਂ ਹਨ ਕਿ ਠੀਕ ਹੈ ਸੈਂਟੀਮੈਂਟਸ ਹਰਟ ਹੋ ਗਏ, ਹੁਣ ਥੋੜ੍ਹਾ ਜਿਹਾ ਮਾਹੌਲ ਨੂੰ ਠੰਡਾ ਕਰਨਾ ਤਾਂ ਕਮਿਸ਼ਨ ਬਣਾ ਦਿਉ। ਲੇਕਿਨ ਹੁਣ ਅੱਜ ਇੱਕ ਕਨਫਿਊਜ਼ਨ ਇੱਥੇ ਇਹ ਕ੍ਰੀਏਟ ਹੋਈ ਹੋਈ ਹੈ ਕਿ ਰਣਜੀਤ ਸਿੰਘ ਕਮਿਸ਼ਨ ਜੋ ਬਣਾਈ ਗਈ, ਜਿਹਨੇ ਆਪਣੀ ਰਿਪੋਰਟ ਕੈਪਟਨ ਅਮਰਿੰਦਰ ਸਿੰਘ ਨੂੰ ਸੌਂਪੀ ਇਨਵੈਸਟੀਗੇਟ ਕਰਕੇ ਕਿ ਆਖਿਰਕਾਰ ਇਸ ਦੇ ਪਿੱਛੇ ਕਿੱਦਾਂ ਕਿੱਦਾਂ ਹੱਥ ਹੈ। ਹਿੰਮਤ ਸਿੰਘ ਗਵਾਹ ਜਿਹੜਾ ਉਹ ਸਾਹਮਣੇ ਆਇਆ, ਉਹਨੇ ਆਪਣੇ ਬਿਆਨ ਜਿਹੜਾ ਜਸਟਿਸ ਰਣਜੀਤ ਸਿੰਘ ਉਹਨਾਂ ਨੂੰ ਸੌਂਪੇ। ਉਸ ਤੋਂ ਬਾਅਦ ਉਸ ਬਿਆਨ ਦੇ ਆਧਾਰ 'ਤੇ ਉੱਤੇ ਵੀ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੇ ਆਪਣੀ ਰਿਪੋਰਟ, ਇਸ ਕਮਿਸ਼ਨ ਨੇ ਆਪਣੀ ਰਿਪੋਰਟ ਤਿਆਰ ਕੀਤੀ। ਲੇਕਿਨ ਸਵਾਲ ਇੱਥੇ ਅੱਜ ਇਹ ਉੱਠਦੇ ਨੇ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਦ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣਗੀਆਂ, ਜਿਹੜੀ ਨੈਕਸਟ ਚੋਣਾਂ ਹੋਣਗੀਆਂ, ਕੀ ਹੁਣ ਇਹ ਸਿਆਸਤ ਭਖੇਗੀ? ਬਰਗਾੜੀ ਮੋਰਚਾ ਜਿਹੜਾ ਹੈ ਉਸਦੀ ਸ਼ੁਰੂਆਤ ਹੋਈ ਤਾਂ ਇਹ ਵੀ ਇਲਜ਼ਾਮ ਲੱਗੇ ਕਿ ਹਿਮਾਇਤ ਜਿਹੜੀ ਹੈ ਉਹ ਕਈ ਪਾਰਟੀਆਂ ਵੱਲੋਂ, ਵੱਖ ਵੱਖ ਪਾਰਟੀਆਂ ਵੱਲੋਂ ਨਹੀਂ ਕੀਤੀ ਗਈ। ਲੇਕਿਨ ਸਮਝ ਅੱਜ ਇੱਥੇ ਇਹ ਆਉਂਦਾ ਹੈ ਕਿ ਅਗਰ ਪੰਜਾਬ ਦੇ ਵਿੱਚ ਕੋਈ ਹੋਰ ਮੁੱਦਾ ਨਹੀਂ ਭਖ ਰਿਹਾ ਤਾਂ ਕਈ ਅਜਿਹੇ ਮੁੱਦੇ ਹਨ, ਉਹਨਾਂ ਨੂੰ ਸਾਹਮਣੇ ਲਿਆਓ ਅਤੇ ਸਿਆਸਤ ਨੂੰ ਚਮਕਾਓ ਅਤੇ ਲੋਕਾਂ ਨੂੰ, ਵਸਨੀਕਾਂ ਨੂੰ, ਪੰਜਾਬ ਦੇ ਵਿੱਚ ਵੱਸਦੇ ਉਹਨਾਂ ਸਾਰੇ ਵਸਨੀਕਾਂ ਦੇ ਵਿੱਚ ਮਤਭੇਦ ਪੈਦਾ ਕਰੋ। ਅੱਜ ਮੁੱਦੇ ਦੇ ਵਿੱਚ ਬਰਗਾੜੀ ਮੋਰਚੇ ਨੂੰ ਲੈ ਕੇ, ਬੇਅਦਬੀ ਮਾਮਲੇ ਨੂੰ ਲੈ ਕੇ ਮੈਂ ਤੁਹਾਡੀ ਪ੍ਰਤੀਕਿਰਿਆ ਜਾਣਨਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਿਲੀਜਨ ਨੂੰ ਲੈ ਕੇ, ਧਰਮ ਨੂੰ ਲੈ ਕੇ ਸਿਆਸਤ ਜਿਹੜੀ ਭਗਦੀ ਹੈ ਉਹ ਸਹੀ ਹੈ ਜਾਂ ਗਲਤ। ਇਸ ਉੱਤੇ ਕਰਾਂਗੇ ਅੱਜ ਮੈਂ ਤੁਹਾਡੇ ਨਾਲ ਵਿਚਾਰ ਵਟਾਂਦਰੇ ਇਸ ਬ੍ਰੇਕ ਤੋਂ ਬਾਅਦ।